पीटीसी पंजाबी देख रहे सारे दर्शकों का मेरे वालों यानी कि यंग वीर दे वालों बहुत बहुत वेलकम है जी। शो का नाम पीटीसी एंटरटेनमेंट शो ते अज सब तो पहला थोड़ी खास मुलाकात करवाउन जा रहे हैं जी वेटरन एक्टर मिस्टर पंकज कपूर ते उन्हां दी बेटर हाफ सुप्रिया पाठक जी दे नाल, जिहड़े पिछले कुछ दिन ही अपना एक खास नाटक लैके चंडीगढ़ दे विच आए सी। नाम सी उस नाटक का ड्रीम सहर ते साडी गलबात हुई जी उन्हां दे नाल ते उन्हां ने शेयर किए अपनी दिलचस्प जर्नी दे कुछ पहलू साढ़े नाल। आओ देखते हैं। कुछ अल्फाज होंदे ने जो कुछ शख्सियतों लिए लिखे जाते हैं, मैनू लगता है कि कुछ रूहों लिए लिखे जाते हैं और यह अल्फाज इन्हां लिए ही खास तौर पर लिखे गए हैं कि मैं गदाए शाह अरब हूँ फ़कीर राह नहीं और फ़कीर वो हूँ जो नज़रों में बादशाह नहीं। फ़कीराना शख्सियत पर बादशाहत अदाकारी दे विच साडे नाल पंकज कपूर साहब ते सुप्रिया पाठक कपूर जी ने जी आया पी टी सी पंजाबी विच बहुत बहुत स्वागत है जी। थैंक यू सो मच। लेकिन जे तुसी जिहड़ी शुरू दे विच बड़ी भारी जी कोई गल कहती है वो बहुत भारी है भाई, वो मेरे वास्ते नहीं है, वो बड़े वड्डे लोगों वास्ते होएगी, पर मैनू खुशी है कि मैं थोड़े नाल गल कर रहा। पंकज साहब मैम एक अंग्रेजी दे विच कहा गया कि इट इज़ सो सिंपल टू बी हैप्पी बट इट इज़ सो डिफिकल्ट टू बी सिंपल। इनी सिंपलिसिटी इस माहौल दे विच बरकरार रख पाना पहले तो जानना चाहोंगे वो कितना औखा रहिंदा? बेटा साड़ी जिंदगी तो इस तरह ही रही है, असीं तां अपनी पूरी जिंदगी इस तरह ही गुजारी है बिकॉज मैं पंजाब दे एक शहर लुधियाने तो हैगा तो फिर उन्होंने नाल भी जदों मैं मिलिया तो पता लग्या कि भी बहुत सिंपल जे ने तो साड़ी तो सिंपल जी लाइफ है। बाकी काम साडा जिहड़ा थोड़ा ग्लैमर दे विच है कॉम्प्लीकेटेड जिहा रहिंदा है मगर बाकी जी लाइफ है वो तो सिंपल ही है और सिंपल ही होनी चाहिए सानू सूट करती है। मुझे एक्चुअली ये महसूस होता है कि ज़िंदगी में आप किस चीज़ के बारे में इतना प्राइड या प्राउड फील कर सकते हो क्योंकि आप बड़े से यूनिवर्स का तो एक बहुत ही छोटा हिस्सा हो। तो मैंने कभी अपने आप को जिस भी प्रोफेशन में मेरे लिए ये मेरा काम है और दिस इज़ द ये ज़रिया है ज़िंदगी जीने का, मैं सिर्फ इतना ही मानती हूँ इसको। पंकज साहब जे रंगमंच की गल करिए थिएटर की गल करिए तो रूह की तरबियत रंगमंच जड़ा है वो किस हद तक करता है? देखो क्योंकि लाइव ऑडियंस होंगी है सामने बैठी हुई थोड़े और तुसी उन्होंने नाल लाइव इंटरैक्ट कर रहे होंगे हो तो महसूस बतौर अभिनेता थोड़ा इस तरह होंगे कि थोड़ी ऑडियंस थोड़े नाल उस वेले जिंदा लैवल के उत्ते रिलेट कर रही है। जब तुसी फिल्म वगैरह करते हो उस वेले क्योंकि कैमरे के नाल रिलेशनशिप ज़्यादा होंगी है या को एक्टर के नाल, पर इत्थे लाइव ऑडियंस की एक एक साह जी वो थानू सुनाई देती है, उन्हां दी मुस्कुराहट थानू दिखाई देती है, उन्हां दी मौजूदगी थानू महसूस होंदी है। ये चीज़ें जिहड़ियां ये सिर्फ रंगमंच दे विच ही महसूस कीतियां जा सकदियां तो वो एक अवेयरनैस है जिहड़ी बतौर अभिनेता थानू रहिंदी है और थानू बहुत एनरिच करती है। मैम ड्रीम शहर की अगर हम बात करें तो ये जो शहर है ये किस तरह की शहर है या किस तरह की शहर से लोगों को रूबरू करवाती है? ये एक जर्नी बिटवीन द रियलिटी और इमेजिनेशन के बीच की बात है और हमेशा एक इंसान को बहुत सारी चीज़ें लगती है और जो फील होता है वो सही है या जो एक्चुअल में होता है वो सही है उसके बीच का ये रास्ता। तो जे शहर की पंकज साहब गल करिए तो फैज साहब भी जरूर याद आते हैं क्योंकि आज का जो माहौल है उस वे उन्होंने जरूर कहा कि ये वो शहर तो नहीं जिसका हमें इंतजार था, तुझे कितना इतफाक रखते हैं? ये वो शहर तो नहीं जिसका आप जिक्र कर रहे हैं। ये तो सिर्फ कहानी है, ये सिर्फ एक कहानी है अज के मौजू थे वो अल्फाज बड़े टुकमे जिन्होंने कहते हो लगते हैं जी वो तो है ही नहीं, वो हमेशा रहेंगे, वो एडे वे पोइट्स हैं कि उन्होंने जो भी लिखा वो बहुत बहुत उच्चे लेवल दे उत्ते लिखा और जाहिर है कि वो हमेशा वास्ते कंटेम्परेरी रहेंगे क्योंकि यही वड्डे पोइट दी मतलब निशानी भी होंगी और मेरी समझ तो यही है। तो ये शहर जिहड़ा जिस तरह हमने इन्होंने फरमाया कि यह इमेजिनेशन और रियल दे विच दी एक स्टोरी असी बुनी है जिहदे थ्रू असी अपनी ऑडियंस तक थोड़ी एंटरटेनमेंट लियाना चाहते हैं, थोड़ा विजुअल लियाना चाहते हैं, थोड़ा इस गल का एहसास
ਲਿਆਉਣਾ ਚਾਹੁੰਦੇ ਹਾਂ ਕਿ ਕਦੀ ਕਦੀ ਜੋ ਲੱਗਦਾ ਸੱਚ ਹੈ ਉਹ ਸੱਚ ਨਹੀਂ ਹੁੰਦਾ, ਔਰ ਕਦੀ ਕਦੀ ਜੋ ਲੱਗਦਾ ਸੱਚ ਨਹੀਂ ਹੈ ਉਹ ਸੱਚ ਹੁੰਦਾ। ਇਹ ਛੋਟੀ ਜਿਹੀ ਗੱਲ ਹੈ ਪਰ ਬਹੁਤ ਹੀ ਹਲਕੇ ਔਰ ਲਾਈਟ ਅੰਦਾਜ਼ ਦੇ ਵਿੱਚ ਕਹੀ ਗਈ ਹੈ, ਬਹੁਤ ਗਹਿਰੇ ਇੰਟਲੈਕਚੁਅਲ ਅੰਦਾਜ਼ ਦੇ ਵਿੱਚ ਕਹਿਣ ਦੀ ਕੋਸ਼ਿਸ਼ ਨਹੀਂ ਕੀਤੀ ਗਈ। ਸੰਜੀਵ ਕੁਮਾਰ ਸਾਹਿਬ ਨੇ ਇੱਕ ਦਫ਼ਾ ਫਰਮਾਇਆ ਸੀ ਕਿ ਮੈਨੂੰ ਕਿਰਦਾਰ ਬਦਲਣ ਵਾਸਤੇ ਕੱਪੜੇ ਬਦਲਣ ਦੀ ਲੋੜ ਨਹੀਂ ਪੈਂਦੀ। ਤੁਹਾਡੇ ਕਿਰਦਾਰ ਅਸੀਂ ਵੇਖੀ, ਉਹ ਆਪਣੇ ਆਪ ਵਿੱਚ ਇੱਕ ਕਿਰਦਾਰ ਵੱਖਰੇ ਨਜ਼ਰ ਆਉਂਦੇ ਨੇ, ਉਹਨਾਂ ਵਿੱਚ ਪੰਕਜ ਕਪੂਰ ਸਾਹਿਬ ਨਜ਼ਰ ਨਹੀਂ ਆਉਂਦੇ। ਕੀ ਉਹ ਕਿਰਦਾਰ ਜਿਹੜੇ ਨੇ ਉਹ ਨਾਲ ਤੁਰਦੇ ਨੇ ਜਾਂ ਉਹ ਤੁਰਦੇ ਤੁਰਦੇ ਕੁਝ ਸਵਾਲ ਅੱਜ ਤੁਹਾਡੇ ਕੋਲੋਂ ਪੁੱਛਦੇ ਨੇ? ਦੇਖੋ ਜੀ, ਗੱਲ ਇਹ ਹੈ ਕਿ ਜਦੋਂ ਤੁਸੀਂ ਉਹ ਕਿਰਦਾਰ ਕਰ ਰਹੇ ਹੁੰਦੇ ਹੋ ਤਾਂ ਉਹ ਸਵਾਲ ਵੀ ਪੁੱਛਦੇ ਨੇ ਅਤੇ ਤੁਸੀਂ ਜਵਾਬ ਵੀ ਤਲਾਸ਼ਦੇ ਹੋ, ਮਗਰ ਜਦੋਂ ਉਹ ਕਿਰਦਾਰ ਤੁਸੀਂ ਕਰ ਚੁੱਕੇ ਹੁੰਦੇ ਹੋ ਉਹਦੇ ਬਾਅਦ ਤੁਸੀਂ ਬਤੌਰੇ ਖੁਦ ਹੁੰਦੇ ਹੋ, ਔਰ ਅੱਗੇ ਵੱਧ ਕੇ ਫਿਰ ਜ਼ਿੰਦਗੀ ਦੇ ਵਿੱਚ ਅਗਲਾ ਜਿਹੜਾ ਕਿਰਦਾਰ ਤੁਸੀਂ ਕਰਨਾ ਹੁੰਦਾ ਉਹਦੇ ਵੱਲ ਤਵੱਜੋ ਦਿੰਦੇ ਹੋ। ਜਿਹਦੇ ਵਿੱਚ ਦਾ ਜਿਹੜਾ ਵਕਫਾ ਹੈ ਉਹਦੇ ਵਿੱਚ ਜੋ ਤੁਸੀਂ ਆਪ ਹੋ, ਬਤੌਰ ਪਤੀ, ਬਤੌਰ ਪਿਤਾ, ਬਤੌਰ ਕੀ ਉਹਨੂੰ ਕਹਿੰਦੇ ਨੇ ਅੰਕਲ ਆਂਟੀ ਜਾਂ ਪਰਿ ਪੂਰੇ ਸਮਾਜ ਦਾ ਹਿੱਸਾ ਤੁਸੀਂ ਉਹ ਹੋ ਕਰਕੇ ਕੰਮ ਕਰਦੇ ਹੋ, ਪਰ ਜਦੋਂ ਰੋਲ ਕਰ ਰਹੇ ਹੁੰਦੇ ਹੋ ਤਾਂ ਉਹ ਇਨਸਾਨ ਦੀ ਤਰਫ ਤਵੱਜੋ ਦਿੰਦੇ ਹੋ ਜਿਸ ਇਨਸਾਨ ਨੂੰ ਤੁਸੀਂ ਪਲੇ ਕਰ ਰਹੇ ਹੋ। ਬਤੌਰੇ ਖੁਦ ਬਾਰੇ ਜੇ ਗੱਲ ਕਰਨੀ ਹੋਵੇ ਤਾਂ ਸ਼ਰੀਕੇ ਹਯਾਤ ਨਾਲੋਂ ਜ਼ਿਆਦਾ ਕੋਈ ਨਹੀਂ ਦੱਸ ਸਕਦਾ, ਅਤੇ ਪੰਕਜ ਸਾਹਿਬ ਬਤੌਰੇ ਖੁਦ ਕੀ ਅਗਰ ਬਾਤ ਕੀਜੇ ਤਾਂ ਉਹ ਕੈਸੇ? ਮੇਰੇ ਹਿਸਾਬ ਸੇ ਇੱਕ ਹੀ ਸੈਂਟੈਂਸ ਹੈ ਮੇਰੇ ਲਈ ਪੰਕਜ ਜੀ ਕੇ ਲਈ, ਕਿ ਮੇਰੀ ਜ਼ਿੰਦਗੀ ਮੈਂ ਬਹੁਤ ਲੋਕੋਂ ਕੋ ਮਿਲੀ ਹੂੰ, ਇਤਨਾ ਪਰਫੈਕਟ ਇਨਸਾਨ ਮੁਝੇ ਬਹੁਤ ਕਮ ਮਿਲਾ ਹੈ। ਹਿਊਮਨ ਬੀਇੰਗ ਹੈ ਵੋ, ਤੋ ਹਰ ਹਿਊਮਨ ਬੀਇੰਗ ਮੈਂ ਥੋੜ੍ਹੇ ਬਹੁਤ ਉੱਪਰ ਨੀਚੇ ਹੋਤਾ, ਲੇਕਿਨ ਇਤਨੇ ਪਰਫੈਕਟ ਹਿਊਮਨ ਬੀਇੰਗ ਮੁਝੇ ਨਹੀਂ ਮਿਲੇ ਅਭੀ ਤੱਕ। ਇਸਸੇ ਕਿਆ ਜ਼ਾਹਿਰ ਹੁਆ ਕਿ ਇਹ ਕਿਤਨੀ ਰਿਫਾਈਨਡ ਔਰ ਅੱਛੀ ਖਾਤਰ ਹੈ? ਨਹੀਂ ਨਹੀਂ, ਸੱਚ ਅ ਵੰਡਰਫੁਲ ਵੂਮਨ, ਨਾਈ ਨਾਟ ਐਟ ਆਲ, ਐਸਾ ਮੁਝਮੇ ਕੁਛ ਵੀ ਨਹੀਂ ਹੈ, ਲੇਕਿਨ ਹਾਂ ਇਟਸ ਵੈਰੀ ਨਾਈਸ ਆਫ ਹਰ ਟੂ ਸੇ ਥਿੰਗਸ ਲਾਈਕ ਦਿਸ ਅਬਾਊਟ ਮੀ, ਔਰ ਬੜਾ ਅੱਛਾ ਲੱਗਦਾ ਜਦੋਂ ਕੋਈ ਤੁਹਾਡੇ ਬਾਰੇ ਇਸ ਤਰ੍ਹਾਂ ਸੋਚਦਾ ਵੀ ਹੈ ਔਰ ਸੋਚਦਾ ਨਹੀਂ ਵੀ ਹੈ ਤਾਂ ਕਹਿੰਦਾ ਵੀ ਹੈ ਤਾਂ ਬੜਾ ਅੱਛਾ ਲੱਗਦਾ। ਅਤੇ ਕਦੀ ਅਜਿਹਾ ਹੋਇਆ ਕਿ ਕੰਮ ਜਿਹੜਾ ਹੈ ਉਹ ਘਰ ਦੀ ਦਹਿਲੀਜ਼ ਨੂੰ ਲੰਘ ਕੇ ਘਰ ਦੇ ਵਿੱਚ ਆਇਆ ਹੋਵੇ ਅਤੇ ਉਹਨੇ ਬਤੌਰ ਸੌਕਣ ਜੇ ਕਹੀਏ ਉਹ ਵਿੱਚ ਤੁਹਾਡੇ ਰਹਿੰਦਾ ਹੋਵੇ? ਨਹੀਂ, ਇਹਦੇ 'ਚ ਪ੍ਰੋਬਲਮ ਇਹ ਹੈ ਕਿ ਉਹ ਜਿਹੜਾ ਕੰਮ ਹੈ ਨਾ ਉਹ ਸਾਡਾ ਸਾਂਝਾ ਹੈ, ਕਿਉਂਕਿ ਉਹ ਸਾਡਾ ਸਾਂਝਾ ਹੈ ਇਸ ਕਰਕੇ ਉਹ ਕਦੀ ਵੀ ਸੌਕਣ ਦਾ ਦੀ ਜਗ੍ਹਾ ਨਹੀਂ ਲੈ ਸਕਦਾ। ਉਸ ਹਮੇਸ਼ਾ ਸਾਡਾ ਦੋਸਤ ਹੈ, ਸਾਡੀ ਜ਼ਿੰਦਗੀ ਦਾ ਹਿੱਸਾ ਹੈ, ਸਾਡੀ ਇਮੋਸ਼ਨ ਹੈ, ਸਾਡਾ ਰਿਸ਼ਤੇਦਾਰ ਹੈ, ਸਾਡਾ ਆਪਣਾ ਹੈ, ਸਾਡਾ ਪਿਆਰਾ ਹੈ, ਸਾਡਾ ਭਰਾ ਹੈ, ਭੈਣ ਹੈ, ਸਾਡੀ ਫੀਲਿੰਗ ਹੈ, ਮਹਿਸੂਸ ਕਰਨ ਦੀ ਤਾਕਤ ਹੈ। ਹਮ ਜੋ ਸਾਥ ਮੇ ਕਰਤੇ ਹੈ ਵੋ ਤੋ ਹਮਾਰਾ ਬੱਚਾ ਹੀ ਬਨ ਜਾਤਾ ਹੈ, ਵੋ ਆਪਕਾ ਹਿੱਸਾ ਹੈ, ਵੋ ਇੱਕ ਸਾਥ ਹੀ ਹਮ ਉਸਕੋ ਸਵਾਰਤੇ ਹੈ, ਉਸਕੋ ਸਜਾਤੇ ਹੈ। ਔਰ ਚੂੰਕਿ ਦੋਨੋਂ ਇਸੀ ਫੀਲਡ ਮੇ ਹੈ ਤੋ ਹਮ ਲੋਕੋਂ ਕੇ ਲੀਏ ਇਹ ਇੱਕ ਦੂਸਰੇ ਕੀ ਇਨ ਚੀਜ਼ੋਂ ਕੋ ਸਮਝ ਪਾਉਣਾ ਵੀ ਆਸਾਨ ਰਹਿਤਾ। ਪੰਜਾਬੀ ਜ਼ਬਾਨ ਦੀ ਜੇ ਗੱਲ ਕਰੀਏ, ਪੰਜਾਬੀ ਜ਼ਬਾਨ ਤੁਹਾਡੀ ਆਪਣੀ ਮਾਦਰੀ ਜ਼ਬਾਨ ਹੈ, ਕੀ ਜ਼ਬਾਨ ਦੇ ਵਿੱਚ ਫਿਲਮਾਂ ਵੀ ਬਣ ਰਹੀਆਂ ਨੇ, ਪਰ ਕੀ ਕੋਈ ਖਾਸੀ ਗੁਸਤਾਖੀ ਪੰਜਾਬੀ ਡਾਇਰੈਕਟਰਸ ਕੋਲੋਂ ਹੋ ਗਈ ਕਿ ਪੰਕਜ ਸਾਹਿਬ ਨੇ ਮੜੀ ਦਾ ਦੀਵਾ ਇੰਨੀ ਖੂਬਸੂਰਤ ਨੈਸ਼ਨਲ ਅਵਾਰਡ ਫਿਲਮ ਨੂੰ ਮਿਲਿਆ, ਉਸ ਤੋਂ ਬਾਅਦ ਪੰਜਾਬੀ ਸਿਨੇਮਾ ਦਾ ਰੁਖ ਨਹੀਂ ਕੀਤਾ? ਗੁਸਤਾਖੀ ਕੋਈ ਮੇਰੇ ਕੋਲੋਂ ਹੋਈ ਹੋਣੀ ਹੈ, ਕਿਉਂਕਿ ਮੇਰੇ ਕੋਲ ਸਕ੍ਰਿਪਟਸ ਨਹੀਂ ਆਉਂਦੇ ਪੰਜਾਬੀ ਦੇ, ਔਰ ਜਿਹੜੇ ਆਉਂਦੇ ਨੇ ਉਹ ਆ ਕੇ ਗੱਲਬਾਤ ਕਰਕੇ ਚਲੇ ਜਾਂਦੇ ਨੇ, ਜਾਂ ਇੱਕ ਅੱਧਾ ਇਹੋ ਜਿਹਾ ਵੀ ਆਇਆ ਜਿਹਨੂੰ ਪੜ੍ਹਨਾ ਵੀ ਔਖਾ ਸੀ ਅਤੇ ਕਰਨਾ ਵੀ ਔਖਾ ਸੀ, ਅਤੇ ਅਗਰ ਐਸਾ ਕੋਈ ਆਇਆ ਜਿਹਨੂੰ ਪੜ੍ਹ ਕੇ ਵੀ ਆਨੰਦ ਆਏ, ਤ੍ਰਿਪਤ ਮਹਿਸੂਸ ਕਰੇ ਆਦਮੀ, ਅਤੇ ਜਿਹੜਾ ਰੋਲ ਤੁਹਾਨੂੰ ਦਿੱਤਾ ਜਾਏ ਉਹਦੇ 'ਚ ਵੀ ਮਹਿਸੂਸ ਹੋਏ ਕਿ ਚਲੋ ਜੀ ਪੰਜਾਬੀ ਸਿਨੇਮਾ ਨੇ ਵੀ ਸੋਚਿਆ ਕਿ ਕੋਈ ਰੋਲ ਪੰਕਜ ਕਪੂਰ ਨੂੰ ਦੇਣਾ ਚਾਹੀਦਾ, ਔਰ ਮੈਂ ਉਹਨੂੰ ਸਿਰ ਮੱਥੇ ਲਵਾਂ ਔਰ ਉਹਨੂੰ ਕਰਾਂ, ਆਈ ਵੁੱਡ ਬੀ ਡਿਲਾਈਟਿਡ, ਮਗਰ ਐਸਾ ਕੁਛ ਮੇਰੇ ਕੋਲ ਆਇਆ ਨਹੀਂ ਹੈ। ਤੋ ਗੁਸਤਾਖੀ ਅਗਰ ਮੇਰੇ ਕੋਲ ਹੋਈ ਹੈ ਤਾਂ ਮੈਂ ਸਾਰਿਆਂ ਕੋਲੋਂ ਮਾਫੀ ਮੰਗਦਾ। ਅਤੇ ਜਾਣ ਤੋਂ ਪਹਿਲੇ ਚਾਹਾਂਗੇ ਕਿ ਇੱਕ ਆਮ ਇਨਸਾਨ ਨੂੰ ਕਿਹੜੀਆਂ ਉਹ ਚੀਜ਼ਾਂ ਨੇ, ਕਿਉਂਕਿ ਬਹੁਤ ਸਾਰੇ ਤੁਹਾਨੂੰ ਬਤੌਰ ਲੈਜੈਂਡ ਮੰਨਦੇ ਨੇ, ਤੁਹਾਨੂੰ ਫੋਲੋ ਕਰਦੇ ਨੇ, ਤੁਸੀਂ ਦਿੱਗਜ ਕਲਾਕਾਰ ਹੋ ਦੇਸ਼ ਦੇ, ਅਤੇ ਕਿਹੜੀ ਚੀਜ਼ ਹੈ ਜੋ ਇੱਕ ਇਨਸਾਨ ਨੂੰ ਇੱਕ ਸਸ਼ਕਤ ਜਿਹਨੂੰ ਕਹਿੰਦੇ ਉਹ ਐਕਟਰ ਬਣਾਉਂਦੀ ਹੈ, ਉਹ ਕੀ ਤੁਹਾਡੇ ਦੋਨਾਂ ਕੋਲੋਂ ਜਾਣਨਾ ਚਾਹੋ? ਤੁਸੀਂ ਦੱਸੋ ਜੀ। ਮੈਨੂੰ ਤਾਂ ਲੱਗਦਾ ਹਾਰਡ ਵਰਕ। ਦੇਖੋ, ਪਹਿਲਾਂ ਤਾਂ ਅੱਛਾ ਇਨਸਾਨ ਹੋਣਾ ਜ਼ਰੂਰੀ ਹੈ, ਫਿਰ ਜ਼ਿੰਦਗੀ ਦੀ ਸਮਝ ਹੋਣਾ ਜ਼ਰੂਰੀ ਹੈ, ਔਰ ਉਹਦੇ ਵਾਸਤੇ ਮਿਹਨਤ ਕਰਨਾ ਜ਼ਰੂਰੀ ਹੈ। ਮਤਲਬ ਬੈਠੇ ਬਿਠਾਏ ਤਾਂ ਨਹੀਂ ਆ ਜਾਂਦੀ ਕੋਈ ਵੀ ਚੀਜ਼, ਜ਼ਿੰਦਗੀ ਦੇ ਵਿੱਚ ਬੈਠੇ ਬਿਠਾਏ ਹਾਸਿਲ ਨਹੀਂ ਹੁੰਦੀ। ਤੋ ਜਦ ਤੱਕ ਤੁਸੀਂ ਬਹੁਤ ਮਿਹਨਤ, ਬਹੁਤ ਸ਼ਿੱਦਤ ਦੇ ਨਾਲ ਉਹਦੀ ਤਰਫ ਇੱਕ ਪੁਆਇੰਟਡ ਹੋ ਕੇ ਕੰਮ ਨਹੀਂ ਕਰੋਗੇ, ਤਦ ਤੱਕ ਉਹ ਚੀਜ਼ ਤੁਹਾਨੂੰ ਉਸ ਲੈਵਲ 'ਤੇ ਹਾਸਿਲ ਨਹੀਂ ਹੋਏਗੀ ਜਿਸ ਲੈਵਲ 'ਤੇ ਸ਼ਾਇਦ ਤੁਹਾਡੀ ਖਾਹਿਸ਼ ਹੋਏ ਕਿ ਸਾਨੂੰ ਹਾਸਿਲ ਹੋ ਜਾਏ। ਸੋ ਕੁਛ ਵੀ ਜ਼ਿੰਦਗੀ ਵਿੱਚ ਹਾਸਿਲ ਕਰਨ ਵਾਸਤੇ ਸਿੰਗਲ ਮਾਈਂਡਡਨੈਸ ਦੇ ਨਾਲ ਉਹਦੀ ਤਰਫ ਕੰਮ ਕਰਨ ਦੀ ਜ਼ਰੂਰਤ ਹੈ, ਔਰ ਸਾਡਾ ਤਜਰਬਾ ਦੋਨਾਂ ਦਾ ਇਹ ਰਿਹਾ ਹੈ ਕਿ ਜਦੋਂ ਕਦੀ ਇਸ ਤਰ੍ਹਾਂ ਕਰਨ ਦੀ ਅਸੀਂ ਕੋਸ਼ਿਸ਼ ਕੀਤੀ ਹੈ, ਸਾਨੂੰ ਮੌਕਾ ਮਿਲਿਆ ਹੈ, ਪਰਮਾਤਮਾ ਨੇ ਹਮੇਸ਼ਾ ਸਾਨੂੰ ਉਹਦਾ ਰੈਕਗਨੀਸ਼ਨ ਦਿੱਤਾ।
ਤੁਹਾਡੀ ਜ਼ਿੰਦਗੀ ਜਿਹੜੀ ਆ ਉਹ ਇੱਕ ਮੁਸਲਸਲ ਸਫ਼ਰ ਹੈ। ਮੈਨੂੰ ਲੱਗਦਾ ਜਦ ਮੰਜ਼ਿਲ 'ਤੇ ਪੁੱਜੋਗੇ ਮੰਜ਼ਿਲ ਥੋੜ੍ਹੀ ਅੱਗੇ ਵਧਾ ਦੋਗੇ, ਕਿਉਂਕਿ ਮੈਨੂੰ ਲੱਗਦਾ ਮੰਜ਼ਿਲਾਂ ਬਹੁਤ ਨੇ। ਥੈਂਕ ਯੂ ਵੈਰੀ ਮਚ। ਥੈਂਕ ਯੂ ਸੋ ਮਚ। ਥੈਂਕ ਯੂ।